ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਆਹ ਵਾਲੀਆਂ ਬੂਟੀਆਂ ਬਣਾਉਣੀਆਂ ਦੱਸਣ ਲੱਗੀ ਹਾਂ। ਇਹ ਬਣਾਉਣ 'ਚ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਕੇ ਤਿਆਰ ਹੋਈਆਂ ਵਾ। ਇਹ ਆਪਾਂ ਸੂਟ 'ਤੇ, ਘੇਰੇ 'ਤੇ, ਗਲੇ 'ਤੇ ਜਿਸ ਤਰ੍ਹਾਂ ਮਰਜ਼ੀ ਆਪਾਂ ਜਿਹੜੀਆਂ ਪਾ ਸਕਦੇ ਹਾਂ। ਹੁਣ ਮੈਂ ਤੁਹਾਨੂੰ ਬਣਾਉਣਾ ਦੱਸਦੀ ਹਾਂ ਆਪਾਂ ਇਹਨੂੰ ਕਿਵੇਂ ਬਣਾਵਾਂਗੇ। ਇਹਦੇ ਵਾਸਤੇ ਮੈਂ ਐਂਕਰ ਦਾ ਧਾਗਾ ਲਿਆ ਹੋਇਆ, ਇਹ ਮੈਂ ਡਬਲ ਕੀਤਾ ਵਾ। ਇਹ ਜਿਹੜੀਆਂ ਬੂਟੀਆਂ ਆਪਾਂ ਡਬਲ ਧਾਗੇ ਨਾਲ ਬਣਾਵਾਂਗੇ। ਹੁਣ ਮੈਂ ਤੁਹਾਨੂੰ ਬਣਾਉਣੀਆਂ ਦੱਸਦੀ ਹਾਂ।